Pay the money. Yeah. दस मिनट ही है जी इतने अपने को ये ट्रिप अपनी चल रही है 10 मिनट हम अभी तुरे आए कितने ये फुकेट का व्यू आ 10 मिनट फोटो आके चल गई इन्हें पहला फिल्म का शॉट ले ली बहुत दूर है सीन सारा देखता बैन अपनी बैन किहड़ी आ नाल चाहो तां ही कहदा ਟੰਗਿਆ ਇੱਥੇ ਕਹਿੰਦੇ ਇੱਥੇ ਟੰਗਿਆ ਗਰਮੀ ਪੂਰੀ ਠੋਕਣੀ ਆ ਗਰਮੀ ਠੋਕਣੀ ਆ ਪੂਰੇ ਹੋਰ ਜੀ ਪੋਲ ਜੀ ਕੀ ਹਾਲ ਚਾਲ ਹੈ ਕਿੱਥੇ ਦੀਆਂ ਸਹਿਰਾਂ ਹੋ ਰਹੀਆਂ ਨੇ ਲਓ ਆਪਣੀ ਕਿੰਨੇ ਆ ਕਿਹੜਾ ਯਾਰ ਸਮਝ ਗਈ ਆ ਕਿਤੇ ਇਹ ਫੋਟੋ ਖਿੱਚੀ ਜਾਂਦੀ ਹੈ ਟੂਰ ਕਰ ਰਿਹਾ ਬਸ ਗੱਡੀ ਵਿੱਚ ਓਕੇ ਨਹੀਂ ਤਾਂ ਗਾਲ ਜੀ ਲੱਗਦੀ ਫਿਰ ਇਦਾਂ ਓਕੇ ਠੀਕ ਆ ਸਿੱਕੇ ਵੀ ਸਹੀ ਆ ਇੰਨਾ ਚਿਰ ਸੀ
ਜੀ ਇੱਥੇ ਕਾਜੂਆਂ ਨੂੰ ਇਹਦੇ ਵਿੱਚੋਂ ਕੱਢਿਆ ਜਾਂਦਾ ਬਾਹਰ ਸਪੈਸ਼ਲ ਸਿਸਟਮ ਹੈ ਉਹ ਮਸ਼ੀਨ ਜੀ ਨਾਲ ਕੱਢਿਆ ਜਾਂਦਾ ਲੇਕਿਨ ਪਿਸਤੇ ਆ ਇੱਥੇ ਦੁਨੀਆ ਦਾ ਮਹਿੰਗੇ ਤੋਂ ਮਹਿੰਗਾ ਡਾਇਮੰਡ ਫੈਕਟਰੀ ਹੈ ਇਹ ਦੇਖ ਡਾਇਮੰਡ ਫੈਕਟਰੀ ਡਾਇਮੰਡ ਜੁਐਲਰੀ ਵੈਰੀ ਐਕਸਪੈਂਸਿਵ ਫੈਕਟਰੀ ਇਹ ਸੀ ਜੀ ਬਿਗ ਬੀ ਇੱਥੇ ਅੰਦਰ ਫਿਲਮ ਨਹੀਂ ਬਣਾਈ ਹੈਗੀ ਔਰ ਮੱਖੀਆਂ ਸ਼ਹਿਦ ਵਾਲੀ Thank you for watching. Be sure to subscribe to MS Video UK. For more videos, please like, share and subscribe to our YouTube channel MS Video UK.